ਹਰਦੇਵ ਸਿੰਘ ਜੋ ਇਸ ਵਾਰ ਸ਼ਾਹਕੋਟ ਤੋਂ ਆਜ਼ਾਦ ਉਮੀਦਵਾਰ ਸੀ ਉਹਨਾਂ ਨੇ ਆਪਣਾ ਨਾਮਜ਼ਦਗੀ ਪੱਤਰ ਵਾਪਸ ਲੈ ਲਿਆ ਸੀ ਅਤੇ ਲਾਡੀ ਸ਼ੇਰੋਵਾਲੀਆ ਦੇ ਹੱਕ ਵਿੱਚ ਬੈਠ ਗਏ ਸੀ। ਉਹਨਾਂ ਉੱਤੇ ਫਲੋਰ ਦੇ ਨੇੜੇ ਅਣਪਛਾਤੇ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ। ਹਰਦੇਵ ਨੂੰ ਇਸ ਵੇਲੇ ਸਿਵਲ ਹਸਪਤਾਲ ਇਲਾਜ ਲਈ ਭਰਤੀ ਕਰਵਾਇਆ ਗਿਆ। ਹਰਦੇਵ ਸਿੰਘ ਜੀ, ਕੀ ਹੋਇਆ ਤੁਹਾਡੇ ਨੂੰ? ਮੇਰੇ ਰਸਤੇ ਵਿੱਚ ਮੇਰੀ ਗੱਡੀ ਘੇਰੀ ਗਈ ਹੈ ਜੀ। ਮੈਨੂੰ ਮੈਂ ਇੱਥੇ ਆਪਣੇ ਬ੍ਰਦਰ ਦੇ ਕੋਈ ਕਾਰਡ ਦੇ ਕੇ ਆਉਂਦਾ ਸੀ ਹਾਈਕੋਰਟ ਤੋਂ। ਹਾਂਜੀ, ਮੈਂ ਆਪਣੇ ਵਕੀਲਾਂ ਨੂੰ ਆਪਾਂ ਨੂੰ ਕਾਰਡ ਦੇ ਕੇ ਆਉਂਦਾ ਸੀ। ਆ ਫਲੋਰ ਦੇ ਲਾਗੇ ਜਿੱਥੇ ਮੇਰੀ ਗੱਡੀ ਖੜੀ ਆ ਉੱਥੇ ਮੈਨੂੰ ਗੱਡੀ ਘੇਰਦੀ ਆ, ਨਾਲ ਹੋਰ ਮੋਟਰਸਾਈਕਲ ਵੀ ਸੀ ਅਣਪਛਾਤੇ ਜੀ। ਹਾਂਜੀ, ਇਹ ਮੇਰਾ 6 ਸਾਲ ਤੋਂ ਪਹਾੜ ਦੇ ਬੰਦਿਆਂ ਨਾਲ ਅਕਾਲੀ ਲੀਡਰਾਂ ਨਾਲ ਕੇਸ ਚੱਲਦੇ ਆ। ਮੇਰੇ ਹਾਈਕੋਰਟ 'ਚੋਂ ਵੀ ਪੁਲਿਸ ਪ੍ਰੋਟੈਕਸ਼ਨ ਆਰਡਰ ਆ। ਮੈਂ ਵਾਰ ਵਾਰ SSP ਤੋਂ ਮੰਗ ਕਰਦਾ ਹਾਂ ਵੀ ਮੈਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ। ਮੈਂ ਹੁਣ ਯਾਦ MLA ਦੇ ਇਲੈਕਸ਼ਨ ਦੇ ਪੇਪਰ ਭਰੇ ਗਏ ਸੀ। ਕਿਹੜੀ ਜਗ੍ਹਾ ਤੋਂ? ਹਲਕਾ ਸ਼ਾਹਕੋਟ 'ਚ ਜੀ। ਹਲਕਾ ਤੋਂ ਤੁਸੀਂ ਸ਼ਾਹਕੋਟ ਦੇ ਉਮੀਦਵਾਰ ਖੜੇ? ਹਾਂਜੀ, ਉਮੀਦਵਾਰ ਸੀ ਆਜ਼ਾਦ ਤੋਂ। ਆਜ਼ਾਦ ਤੋਂ ਮੈਂ ਹਰਦੇਵ ਸਿੰਘ ਸ਼ੇਰੋਵਾਲ ਲਾਡੋਵਾਲੀਏ ਦੇ ਹੱਕ ਦੇ ਵਿੱਚ ਮੈਂ ਪੇਪਰ ਵਾਪਸ ਲੈ ਲਿਆ ਸੀ। ਹਾਂਜੀ ਹਾਂਜੀ। ਹਮਲੇ ਦਾ ਕੀ ਕਾਰਨ? ਇਹ ਹਮਲੇ ਦਾ ਇਹ ਕਾਰਨ ਆ, ਜੇ ਕੁਹਾੜ ਦੇ ਆ, ਨੈਬ ਦੇ ਆ, ਬਚਿੱਤਰ ਦੇ ਆ, ਪਵਿੱਤਰ ਸਿੰਘ ਦੇ, ਉਹ ਬੰਦੇ ਗੁੰਡੇ ਘੱਲਦੇ ਆ ਤਾਂ ਮੇਰੇ 'ਤੇ ਵਾਰ ਵਾਰ ਹਮਲਾ ਕਰਦੇ ਆ।